ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੇਂ ਵਿਸ਼ੇ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਮੰਤਰ ਰਾਹੀਂ ਧਿਆਨ ਦੇ ਵਿੱਚ ਕਿਵੇਂ ਉਤਰੀਏ। ਸੋ ਦੋਸਤੋ, ਅਸੀਂ ਪਹਿਲਾਂ ਵੀ ਧਿਆਨ ਦੀ ਬਹੁਤ ਸਾਰੀਆਂ ਵਿਧੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਹਨ, ਅਤੇ ਅੱਜ ਆਪਾਂ ਜੋ ਧਿਆਨ ਦੀ ਵਿਧੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਉਹ ਮੰਤਰ ਦੇ ਨਾਲ ਜੁੜੀ ਹੋਈ ਹੈ। ਉਹ ਮੰਤਰ ਲੈ ਲਓ, ਵਾਹਿਗੁਰੂ ਮੰਤਰ ਲੈ ਲਓ, ਅੱਲਾਹ ਲੈ ਲਓ, ਅੱਲਾਹ ਲੈ ਲਓ, ਰਾਮ ਲੈ ਲਓ, ਕੋਈ ਵੀ ਮੰਤਰ ਲੈ ਲਓ। ਸੋ ਅੱਜ ਦੀ ਜੋ ਧਿਆਨ ਦੀ ਵਿਧੀ ਹੈ ਸਾਡੇ ਮੰਤਰ ਦੇ ਨਾਲ ਜੁੜੀ ਹੋਈ ਹੈ। ਸੋ ਦੋਸਤੋ, ਬਹੁਤ ਸਾਰੀਆਂ ਰੂਹਾਂ ਧਿਆਨ ਜੋ ਕਰਦੀਆਂ ਹਨ ਉਹ ਮੰਤਰ ਦੇ ਨਾਲ ਹੀ ਕਰਦੀਆਂ ਹਨ, ਪਰ ਮੈਂ ਦੇਖਿਆ ਹੈ ਕਿ ਜਿਹੜੀਆਂ ਰੂਹਾਂ ਧਿਆਨ ਮੰਤਰ ਦੇ ਨਾਲ ਕਰਦੀਆਂ ਹਨ ਉਹ ਸਟ੍ਰੈਸ ਦੇ ਨਾਲ ਜੂਝ ਰਹੀਆਂ, ਚਿੰਤਾ ਦੇ ਨਾਲ ਜੂਝ ਰਹੀਆਂ, ਕੋਈ ਬਿਮਾਰੀਆਂ ਨਾਲ ਜੂਝ ਰਹੀਆਂ। ਉਸਦੇ ਪਿੱਛੇ ਦਾ ਕਾਰਨ ਕੀ ਹੈ? ਉਹਨਾਂ ਨੇ ਮੰਤਰ ਦੇ ਨਾਲ ਧਿਆਨ ਕਰਨਾ ਸ਼ੁਰੂ ਤਾਂ ਕਰ ਦਿੱਤਾ ਹੈ, ਪਰ ਉਸ ਨੂੰ ਕੰਪਲੀਟਲੀ ਸਮਝਿਆ ਨਹੀਂ, ਉਸ ਵਿਧੀ ਨੂੰ ਕੰਪਲੀਟਲੀ ਸਮਝਿਆ ਨਹੀਂ। ਕਿਉਂਕਿ ਸਾਡੇ ਧਾਰਮਿਕ ਸ਼ਾਸਤਰ, ਸਾਡੇ ਧਾਰਮਿਕ ਗ੍ਰੰਥ ਹਨ, ਇਹ ਬਹੁਤ ਹੀ ਡੂੰਘੀਆਂ ਗੱਲਾਂ ਦੱਸਦੇ ਹਨ, ਬਹੁਤ ਕੁਛ ਗਹਿਰਾਈ ਦੇ ਵਿੱਚ ਸਮਾ ਕੇ ਬੈਠੇ ਹੋਏ ਹਨ। ਅਸੀਂ ਅਧੂਰੀਆਂ ਗੱਲਾਂ ਨੂੰ ਸੁਣਿਆ ਹੈ, ਪੜ੍ਹਿਆ ਨਹੀਂ, ਅਸੀਂ ਸਿਰਫ ਸੁਣਿਆ ਹੈ, ਆਪ ਖੋਜ ਨਹੀਂ ਕੀਤੀ। ਸੋ ਅੱਜ ਦੀ ਜੋ ਸਾਡੀ ਵਿਧੀ ਹੈ ਉਹ ਮੰਤਰ ਦੇ ਨਾਲ ਜੁੜੀ ਹੋਈ ਹੈ, ਮੰਤਰ ਰਾਹੀਂ ਧਿਆਨ ਨੂੰ ਅਸੀਂ ਕਿਵੇਂ ਕਰਨਾ ਹੈ। ਸੋ ਦੋਸਤੋ, ਸਭ ਤੋਂ ਪਹਿਲਾਂ ਤਾਂ ਅਸੀਂ ਜੋ ਮੰਤਰ ਦੀ ਸ਼ੁਰੂਆਤ ਕਰਨੀ ਹੈ, ਚਾਹੇ ਅਸੀਂ ਓਮ ਲੈ ਲਈਏ, ਚਾਹੇ ਅਸੀਂ ਵਾਹਿਗੁਰੂ ਲੈ ਲਈਏ, ਚਾਹੇ ਅਸੀਂ ਰਾਮ ਲੈ ਲਈਏ, ਚਾਹੇ ਅੱਲਾ ਲੈ ਲਈਏ, ਚਾਹੇ ਮੂੰਹ ਲੈ ਲਈਏ, ਠੀਕ ਹੈ ਜੀ। ਜਦੋਂ ਅਸੀਂ ਮੰਤਰ ਦੀ ਵਰਤੋਂ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਸ਼ੁਰੂਆਤੀ ਤੌਰ ਦੇ ਉੱਤੇ ਅਸੀਂ ਆਪਣੇ ਆਪ ਨੂੰ ਇੱਕ ਆਸਣ ਦੇਣਾ ਹੈ। ਸੋ ਜੋ ਸਾਡੇ ਪੁਰਾਣੇ ਧਾਰਮਿਕ ਸਥਾਨ ਹਨ ਜਾਂ ਮੰਦਰ ਹਨ, ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਆਪਾਂ ਧਾਰਮਿਕ ਸਥਾਨਾਂ ਦਾ ਜੋ ਸਰਕਲ ਹੈ ਜਿੱਥੇ ਮੂਰਤੀ ਰੱਖੀ ਜਾਂਦੀ ਹੈ ਜਾਂ ਪਾਠ ਪੂਜਾ ਕੀਤਾ ਜਾਂਦਾ, ਉਹ ਗੋਲ ਹੈ ਅਤੇ ਉਹ ਗੁੰਮਟ ਬਹੁਤ ਉਤਾਹ ਤੀਕਰ ਫੈਲਿਆ ਹੁੰਦਾ ਹੈ, ਗੋਲ ਹੁੰਦਾ ਹੈ। ਇਹ ਇੱਕ ਅਧਿਆਤਮਿਕ ਤੌਰ 'ਤੇ ਇੱਕ ਵਿਗਿਆਨਿਕ ਤਰੀਕਾ ਹੈ ਆਪਣੇ ਅੰਦਰ ਮਨ ਨੂੰ ਉਤਾਰਨ ਦਾ, ਕਿਉਂਕਿ ਜਦੋਂ ਉਸ ਜਗ੍ਹਾ ਦੇ ਉੱਤੇ ਬੈਠ ਕੇ ਅਸੀਂ ਕਿਸੇ ਵੀ ਮੰਤਰ ਦਾ ਬੋਲ ਕੇ ਉਚਾਰਨ ਕਰਦੇ ਹਾਂ ਤਾਂ ਉਹ ਧੁਨੀ ਚਾਰੇ ਦੀਵਾਰਾਂ ਦੇ ਨਾਲ ਟਕਰਾ ਕੇ ਸਾਡੇ ਨਾਲ ਟਕਰਾਉਂਦੀ ਹੈ। ਜਦੋਂ ਸਾਡੇ ਨਾਲ ਟਕਰਾਉਂਦੀ ਹੈ, ਉਹ ਮੰਤਰ ਦੇ ਜੋ ਕਿਰਨਾਂ ਹਨ, ਜੋ ਉਸਦੀ ਧੁਨੀ ਦੀ ਵਾਈਬ੍ਰੇਸ਼ਨ ਹਨ, ਵਾਈਬ੍ਰੇਟ ਜੋ ਉਹ ਆਵਾਜ਼ ਕਰਦੀ, ਉਹ ਕੰਧਾਂ ਵਾਈਬ੍ਰੇਟ ਕਰਦੀ ਹੈ, ਤਾਂ ਉਹ ਸਾਡੇ ਨਾਲ ਟਕਰਾਉਂਦੀਆਂ ਹਨ। ਇਹ ਜੋ ਗੁੰਮਟ ਹਨ, ਜੋ ਗੁੰਮਟ ਜਿੰਨੇ ਵੀ ਸਾਡੇ ਮੰਦਰਾਂ ਜਾਂ ਗੁਰਦੁਆਰਿਆਂ 'ਤੇ ਬਣੇ ਨੇ, ਇਹ ਵੀ ਨਹੀਂ ਬਣੇ, ਇਹਨਾਂ ਪਿੱਛੇ ਕੋਈ ਵਿਗਿਆਨਿਕ ਕਾਰਨ ਹੈ। ਸੋ ਕੀ ਹੁੰਦਾ ਸੀ, ਜੋ ਸਾਡੇ ਪੁਰਾਣੇ ਅਸੀਂ ਘਰ ਦੇਖਦੇ ਹਾਂ, ਉੱਥੇ ਜੇਕਰ ਮੰਦਰ ਬਣਾਏ ਜਾਂਦੇ ਸਨ ਘਰਾਂ ਦੇ ਵਿੱਚ, ਉਹ ਵੀ ਇਸੇ ਤਰ੍ਹਾਂ ਹੀ ਬਣਾਏ ਜਾਂਦੇ ਸਨ ਕਿ ਉਹਨਾਂ ਗੁੰਮਟਾਂ ਦੇ ਵਿੱਚ ਬੈਠ ਕੇ ਧਿਆਨ ਕੀਤਾ ਜਾ ਸਕੇ। ਅਸੀਂ ਕੀ ਕਰਨਾ ਹੈ ਕਿ ਇੱਕ ਖਾਲੀ ਕਮਰੇ ਦੇ ਵਿੱਚ ਬੈਠ ਜਾਣਾ, ਘੱਟ ਤੋਂ ਘੱਟ ਸਮਾਨ ਹੋਵੇ, ਉਹ ਕਮਰਾ ਗੂੰਜੇ। ਤੁਸੀਂ ਕੀ ਕਰਨਾ ਹੈ, ਜੇਕਰ ਨਹੀਂ ਹੈਗਾ ਕੋਈ ਚੱਕਰ ਨਹੀਂ ਹੈਗਾ, ਇੱਦਾਂ ਵੀ ਨਹੀਂ ਹੈਗਾ ਵੀ ਤੁਸੀਂ ਜੇ ਕਮਰਾ ਨਹੀਂ ਹੈਗਾ ਵੀ ਤੁਸੀਂ ਉਸ ਤਰ੍ਹਾਂ ਦੇ ਕਮਰੇ 'ਚ ਹੀ ਬੈਠਣਾ ਹੈ, ਪਰ ਇਹ ਇੱਕ ਥੋੜ੍ਹਾ ਜਿਹਾ ਵੀ ਉਸ ਚੀਜ਼ ਨੂੰ ਸਮਝਣ ਦੇ ਲਈ ਹੈ। ਜਦੋਂ ਤੁਸੀਂ ਧਿਆਨ ਕਰਨ ਬੈਠਾ ਤਾਂ ਮੰਤਰ ਨੂੰ ਉੱਚੀ ਉੱਚੀ ਬੋਲ ਕੇ ਕਰਨਾ ਹੈ, ਜਿਵੇਂ ਵਾਹਿਗੁਰੂ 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 ਜਾ ਓਮ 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 ਓਮ, ਯਾਨੀ ਕਿ ਪੂਰੀ ਉਸ ਆਵਾਜ਼ ਨੂੰ, ਉਸ ਧੁਨ ਨੂੰ ਮਹਿਸੂਸ ਕਰਨਾ ਬੋਡੀ ਦੇ ਵਿੱਚ, ਅਤੇ ਉਸ ਆਵਾਜ਼ ਨੂੰ ਸੁਣਨਾ ਹੈ, ਸੁਣਨਾ ਹੈ। ਜਦੋਂ ਤੁਸੀਂ ਉਸ ਆਵਾਜ਼ ਨੂੰ ਸੁਣੋਗੇ, ਉਹ ਤੁਹਾਡੇ ਅੰਦਰ ਸਮਾ ਜਾਵੇਗੀ, ਤੁਹਾਡੇ ਰੋਮ ਰੋਮ ਸਮਾ ਜਾਵੇਗੀ। ਕੁਝ ਸਮੇਂ ਬਾਅਦ ਕੀ ਹੋਵੇਗਾ, ਤੁਹਾਡੀ ਜਿਹੜੀ ਰਸਨਾ ਹੈ, ਤੁਹਾਡੀ ਜ਼ੁਬਾਨ ਰੁਕ ਜਾਵੇਗੀ, ਤੁਹਾਡੇ ਸਵਾਸਾਂ ਦੇ ਨਾਲ ਅੰਦਰ ਮੰਤਰ ਚੱਲੇਗਾ, ਤੁਹਾਡੇ ਸਵਾਸਾਂ ਅੰਦਰ ਬੜੀ ਜ਼ੋਰ ਜ਼ੋਰ ਨਾਲ ਮੰਤਰ ਚੱਲੇਗਾ ਵਾਹਿਗੁਰੂ ਦਾ, ਤੁਹਾਡੇ ਅੰਦਰ ਸਵਾਸਾਂ ਦੇ ਨਾਲ ਉਹ ਵਾਹਿਗੁਰੂ ਜਾਂ ਓਮ ਦਾ ਜੋ ਮੰਤਰ ਹੈ ਉਹ ਬੜੇ ਜ਼ੋਰ ਜ਼ੋਰ ਨਾਲ ਚੱਲੇਗਾ। ਜਿਉਂ ਹੀ ਤੁਹਾਡੇ ਇਹ ਮੰਤਰ ਅੰਦਰ ਉਤਰ ਜਾਵੇਗਾ, ਤੁਹਾਡੇ ਸਵਾਸਾਂ ਦੇ ਨਾਲ ਇਹ ਮੰਤਰ ਚੱਲਣਾ ਸ਼ੁਰੂ ਹੋ ਜਾਵੇਗਾ।
ਇੱਕ ਘੜੀ ਐਸੀ ਹੋਵੇਗੀ ਤੁਹਾਡੀ ਤੁਹਾਡਾ ਇਹ ਮੰਤਰ ਵੀ ਖਤਮ ਹੋ ਜਾਵੇਗਾ, ਤੁਹਾਡੀ ਸਵਾਸਾਂ ਵਿੱਚ ਉਹ ਤੁਹਾਨੂੰ ਆਪਣੇ ਆਪ ਗੂੰਜਣੀ ਸ਼ੁਰੂ ਹੋ ਜਾਵੇਗੀ। ਸੋ ਦੋਸਤੋ ਇੱਥੇ ਕੀ ਗਲਤੀ ਹੁੰਦੀ ਹੈ ਕਿ ਅਸੀਂ ਸਿਰਫ ਬੋਲ ਬੋਲ ਕੇ ਇਕੱਲਾ ਮੰਤਰ ਕਰਦੇ ਹਾਂ, ਅਸੀਂ ਉਹ ਐਨਰਜੀ ਨੂੰ ਉੱਥੇ ਲਗਾ ਰਹੇ ਹੁੰਦੇ ਹਾਂ। ਬੋਲ ਬੋਲ ਕੇ ਮੰਤਰ ਕਰਨ ਤੋਂ ਭਾਵ ਹੁੰਦਾ ਕਿ ਅਸੀਂ ਆਪਣੀ ਅਵਸਥਾ ਨੂੰ ਉਸ ਅਕੋਰਡਿੰਗ ਬਣਾ ਲਈਏ, ਪਰ ਜਿਹੜੀਆਂ ਬਹੁਤੀਆਂ ਰੂਹਾਂ ਐਸੀਆਂ ਹਨ ਜਿਹੜੀ ਬੋਲ ਬੋਲ ਤੱਕ ਹੀ ਸੀਮਤ ਰਹਿ ਗਈਆਂ, ਉਹ ਰੋਮ ਰੋਮ ਤੱਕ ਪਹੁੰਚ ਗਏ ਹੀ ਨਹੀਂ। ਜਦੋਂ ਅਸੀਂ ਬੋਲ ਤੋਂ ਸ਼ੁਰੂ ਕਰਕੇ ਰੋਮ ਰੋਮ ਤੱਕ ਪਹੁੰਚ ਗਏ, ਅਸੀਂ ਸਮਝ ਲਓ ਕਿ ਉਸ ਅਧਿਆਤਮਿਕ ਪਦ ਨੂੰ, ਉਸ ਅਧਿਆਤਮਿਕ ਆਨੰਦ ਨੂੰ ਅਸੀਂ ਪ੍ਰਾਪਤ ਕਰ ਲਿਆ। ਇੱਥੇ ਗਲਤੀ ਇਹੀ ਹੁੰਦੀ ਹੈ, ਅਸੀਂ ਸਿਰਫ ਬੋਲਣ ਬੋਲਣ ਤੱਕ ਹੀ ਸੀਮਤ ਰਹਿ ਜਾਂਦੇ ਹਾਂ, ਉਸ ਤੋਂ ਅਗਲੇ ਸਫ਼ਰ ਨੂੰ ਅਸੀਂ ਸਮਝਿਆ ਨਹੀਂ। ਪਹਿਲਾਂ ਜਦੋਂ ਸਾਡੇ ਮਨ ਦੇ ਵਿੱਚ ਉੱਚ ਉੱਚੀ ਮੰਤਰ ਚੱਲਣ ਲੱਗ ਗਿਆ, ਸਾਡੇ ਸਵਾਸਾਂ ਦੇ ਨਾਲ ਚੱਲਣ ਲੱਗ ਗਿਆ, ਇੱਕ ਟਾਈਮ ਜਾ ਕੇ ਮੰਤਰ ਖਤਮ ਹੋ ਜਾਵੇਗਾ, ਤੁਹਾਡੇ ਅੰਦਰ ਆਟੋਮੈਟਿਕਲੀ ਤੁਹਾਡੇ ਅੰਦਰ ਦੀ ਅਵਸਥਾ ਵਿੱਚ ਉਹ ਮੰਤਰ ਚੱਲੇਗਾ, ਤੁਹਾਡੇ ਖਿਆਲਾਂ ਵਿੱਚ ਚੱਲੇਗਾ। ਜਦੋਂ ਤੁਹਾਡੀ ਉਹਨਾਂ ਖਿਆਲਾਂ ਵਿੱਚੋਂ ਚਲਾ ਗਿਆ ਮੰਤਰ, ਤੁਹਾਡੀ ਉਹ ਜਦੋਂ ਮੰਤਰ ਰੋਮ ਰੋਮ ਵਿੱਚ ਸਮਾ ਗਿਆ, ਫਿਰ ਤੁਹਾਨੂੰ ਮੰਤਰ ਜਪਣ ਦੀ ਜ਼ਰੂਰਤ ਨਹੀਂ ਹੈ। ਜਦੋਂ ਵੀ ਬੈਠੋਗੇ, ਜਿਸ ਸਥਾਨ 'ਤੇ ਵੀ ਬੈਠੋਗੇ, ਜਿਵੇਂ ਵੀ ਬੈਠੋਗੇ, ਉਸੇ ਸਥਾਨ ਉਸੇ ਜਗ੍ਹਾ ਦੇ ਉੱਤੇ ਉਸੇ ਅਵਸਥਾ ਦੇ ਵਿੱਚ ਤੁਹਾਡਾ ਧਿਆਨ ਲੱਗੇਗਾ। ਬਸ ਇਸ ਵਿਧੀ ਨੂੰ ਸਮਝਣਾ, ਸਭ ਤੋਂ ਪਹਿਲਾਂ ਬੋਲ ਬੋਲ ਕੇ ਮੰਤਰ ਕਰਨਾ, ਤਦ ਤੱਕ ਬੋਲਣਾ ਜਦੋਂ ਤੱਕ ਤੁਹਾਡੇ ਸਵਾਸਾਂ ਵਿੱਚ ਨਾ ਸਮਾ ਜਾਵੇ, ਤੁਹਾਡੇ ਸਵਾਸਾਂ 'ਚ ਤੁਹਾਡੇ ਮਨ ਦੇ ਵਿੱਚ ਆਟੋਮੈਟਿਕਲੀ ਉਤਰਨਾ ਸ਼ੁਰੂ ਹੋ ਜਾਵੇਗਾ, ਰਸਨਾ ਤੁਹਾਡੀ ਰੁਕ ਜਾਵੇਗੀ, ਜ਼ੁਬਾਨ ਤੁਹਾਡੀ ਰੁਕ ਜਾਵੇਗੀ, ਫਿਰ ਤੁਹਾਡੇ ਸਵਾਸਾਂ ਦੇ ਵਿੱਚ ਉੱਚੀ ਉੱਚੀ ਉਹ ਮੰਤਰ ਚੱਲਣਾ ਸ਼ੁਰੂ ਹੋ ਜਾਵੇਗਾ। ਜਦੋਂ ਤੁਹਾਡੇ ਸਵਾਸਾਂ ਵਿੱਚ ਮੰਤਰ ਚੱਲਣਾ ਸ਼ੁਰੂ ਹੋ ਗਿਆ, ਤੁਹਾਡੇ ਸਵਾਸ ਵੀ ਘਟਣੇ ਸ਼ੁਰੂ ਹੋ ਜਾਣਗੇ, ਤੁਹਾਡੇ ਹਿਰਦੇ ਦੇ ਚੱਲਣਾ ਸ਼ੁਰੂ ਹੋ ਜਾਵੇਗਾ, ਅੰਦਰ ਚੱਲਣਾ ਸ਼ੁਰੂ ਹੋ ਜਾਵੇਗਾ, ਹਰ ਵਕਤ ਤੁਹਾਡੇ ਅੰਦਰ ਵੱਜਣਾ ਸ਼ੁਰੂ ਹੋ ਜਾਵੇਗਾ। ਜਦੋਂ ਤੁਹਾਡੇ ਅੰਦਰ ਵੱਜਣਾ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਤੁਹਾਡੇ ਰੋਮ ਰੋਮ ਵਿੱਚ ਸਮਾ ਜਾਵੇਗਾ, ਤੁਹਾਡੇ ਇੱਕ ਇੱਕ ਕਣ ਦੇ ਵਿੱਚ ਸਮਾ ਜਾਵੇਗਾ। ਇਹੀ ਮੰਤਰ ਦੀ ਮੇਨ ਜੋ ਪ੍ਰਕਿਰਿਆ ਹੈ। ਬਸ ਅਸੀਂ ਗਲਤੀ ਇਹੀ ਕਰਦੇ ਹਾਂ, ਜਿਨ੍ਹਾਂ ਨੇ ਇਹ ਗਲਤੀ ਕੀਤੀ ਆ ਵੀ ਸਿਰਫ ਬੋਲ ਬੋਲ ਕੇ ਮੰਤਰ ਕਰਨਾ ਹੈਗਾ, ਉਹ ਚਿੰਤਾ ਵਿੱਚ ਚਲੇ ਗਏ ਹਨ, ਅਨਿੰਦਰਾ ਵਿੱਚ ਚਲੇ ਗਏ ਹਨ, ਸੈਡਨੈਸ ਦੇ ਵਿੱਚ ਚਲੇ ਗਏ, ਦੁੱਖਾਂ ਦੇ ਵਿੱਚ ਚਲੇ ਗਏ ਹਨ। ਐਸੀਆਂ ਬਹੁਤ ਸਾਰੀਆਂ ਰੂਹਾਂ ਮੇਰੇ ਕੋਲ ਆਈਆਂ, ਮੈਨੂੰ ਫੋਨ ਆਏ, ਜਿਨ੍ਹਾਂ ਨੇ ਇਹ ਕੁਸ਼ਚਨ ਸਾਡੇ ਨਾਲ ਸਾਂਝਾ ਕੀਤਾ ਹੈ। ਇਹ ਉਹਨਾਂ ਰੂਹਾਂ ਲਈ ਇਹ ਮੰਤਰ ਦੀ ਵਿਧੀ ਹੈ, ਜਿਹੜੀਆਂ ਬੋਲ ਬੋਲ ਕੇ ਵਾਹਿਗੁਰੂ ਦਾ ਜਾਪ ਕਰ ਕਰਕੇ, ਜਾਂ ਓਮ ਦਾ ਜਾਪ ਕਰ ਕਰਕੇ, ਜਾਂ ਹਰੇ ਕ੍ਰਿਸ਼ਨ ਹਰੇ ਰਾਮ ਦਾ ਜਾਪ ਕਰ ਕਰਕੇ ਕਿਸੇ ਵੀ ਤਰ੍ਹਾਂ ਦਾ ਮੰਤਰ ਦਾ ਲੈ ਕੇ ਧਿਆਨ ਕਰਦੀਆਂ ਹਨ, ਅਤੇ ਉਹਨਾਂ ਨੂੰ ਉਸ ਅਵਸਥਾ ਦੀ ਹਜੇ ਤੱਕ ਪ੍ਰਾਪਤ ਨਹੀਂ ਹੋਈ, ਉਹ ਅਵਸਥਾ ਤੱਕ ਪਹੁੰਚੀ ਨਹੀਂ, ਅੰਦਰ ਦਾ ਆਨੰਦ, ਅੰਦਰ ਦਾ ਜੋ ਰਸ ਹੈ ਉਹ ਪ੍ਰਾਪਤ ਨਹੀਂ ਹੋਇਆ। ਸੋ ਜਦੋਂ ਵੀ ਤੁਸੀਂ ਧਿਆਨ ਕਰਦੇ ਹੋ, ਸਭ ਤੋਂ ਜੋ ਜ਼ਰੂਰੀ ਗੱਲ ਹੈ, ਕਦੀ ਵੀ ਕਲਪਨਾ ਵਿੱਚ ਨਹੀਂ ਡੁੱਬਣਾ। ਜਦੋਂ ਤੁਸੀਂ ਕਲਪਨਾ ਦੇ ਵਿੱਚ ਡੁੱਬ ਜਾਂਦੇ ਹੋ ਵੀ ਕੋਈ ਪਰਮਾਤਮਾ ਤੁਹਾਡੇ ਸਾਹਮਣੇ ਆ ਗਿਆ ਹੈ, ਕੋਈ ਤੁਹਾਨੂੰ ਕੋਈ ਸ਼ਕਤੀ ਤੁਹਾਨੂੰ ਮਿਲ ਰਹੀ ਹੈ, ਉਹ ਕਲਪਨਾ ਹੈ। ਤੁਸੀਂ ਆਪਣੇ ਆਪ ਉਸ ਸਫ਼ਰ ਦੇ ਅੱਗੇ ਉਤਰੋਗੇ, ਉੱਥੇ ਕਲਪਨਾ ਕੰਮ ਨਹੀਂ ਕਰੇਗੀ, ਕਿਉਂਕਿ ਨੈਚੁਰਲੀ ਪ੍ਰਕਿਰਿਆ ਹੈ ਧਿਆਨ ਦੀ। ਧਿਆਨ ਇੱਕ ਕੁਦਰਤੀ ਪ੍ਰਕਿਰਿਆ ਹੈ, ਐਵੇਂ ਆਪਣੇ ਆਪ ਨੂੰ ਇਸ ਵਿੱਚ ਨਾ ਉਲਝਾਓ, ਐਵੇਂ ਕਲਪਨਾ ਦੇ ਵਿੱਚ ਨਾ ਉਲਝੋ, ਨਹੀਂ ਤਾਂ ਤੁਸੀਂ ਭੜਕ ਜਾਵੋਗੇ, ਦੁੱਖਾਂ ਚਲੇ ਜਾਓਗੇ, ਚਿੰਤਾ ਵਿੱਚ ਚਲੇ ਜਾਓਗੇ, ਰੋਗਾਂ ਦੇ ਨਾਲ ਗ੍ਰਸਤ ਹੋ ਜਾਓਗੇ। ਸੋ ਆਪਣੇ ਮਨ ਦੀ ਅਵਸਥਾ ਨੂੰ ਕਲਪਨਾ ਵਿੱਚ ਨਾ ਲੈ ਕੇ ਜਾਣਾ, ਸਿਰਫ ਜੋ ਹੁੰਦਾ ਉਸਨੂੰ ਹੋਣ ਦਿਓ, ਉਸਨੂੰ ਵੇਖੋ, ਉਸਨੂੰ ਮਹਿਸੂਸ ਕਰੋ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ, ਸਾਡੇ ਨਾਲ ਬਣੇ ਰਹੋ, ਧੰਨਵਾਦ।